ਹੁਣ ਤੋਂ ਤਕਰੀਬਨ 10 ਮਿੰਟ ਪਹਿਲਾਂ ਇੱਥੇ ਅਪਰੂਵਾ ਅਪਾਰਟਮੈਂਟ ਦੇ ਨੇੜੇ ਆਇਆ ਸੀਗਾ ਤੇ ਇਹਨੂੰ ਅਸੀਂ ਅਲੀ ਮੰਗ ਨੂੰ ਗ੍ਰਿਫਤਾਰ ਕਰ ਲਿਆ ਸਾਡੇ ਕੋਲ ਮੁਕੱਦਮਾ ਚੱਲਦਾ ਦੇ ਖਿਲਾਫ ਕਰਦੇ ਹਾਂ 294-506-594-505 ਤੇ ਬਾਕੀ ਹਲੇ ਅਸੀਂ ਇਹਨਾਂ ਦੀਆਂ ਵੀਡੀਓ ਦੇਖਾਂਗੇ ਜੇ ਕੋਈ ਹੋਰ ਉਹਦੇ ਵਿੱਚ ਫਰਦਰ ਇਹਨਾਂ ਨੇ ਕੋਈ ਗੱਲ ਗਲਤ ਕੀਤੀ ਹੋਵੇਗੀ ਕਿਸੇ ਦੇ ਖਿਲਾਫ ਜਾਂ ਹੋਰ ਜਿੱਦਾਂ ਵੀ ਆਏਗਾ ਉਹ ਫਰਦਰ ਇਸ ਦਾ ਰਾਇਆ ਅੱਜ ਪ੍ਰਿਵੈਂਟਿਵ ਐਕਸ਼ਨ ਦੇ ਵਿੱਚ ਤਕਰੀਬਨ 11 ਬੰਦਿਆਂ ਦੀ ਹੋਈਆਂ ਨੇ ਤੇ ਇਹਨੂੰ ਅਸੀਂ ਇਹਦੇ ਨਾਲ ਹੀ ਸਬੰਧਾ ਹੋ ਜਾਊਗਾ ਕਰਨਗੇ ਜੀ ਕੋਰਟ ਪੇਸ਼ ਕਰਾਂਗੇ ਕੋਰਟ ਉਹਨਾਂ ਨੂੰ ਸਜ਼ਾ ਦੇਵੇਗੀ ਇਹਨਾਂ ਨੂੰ ਅਸੀਂ ਉਸੇ ਚੀਜ਼ ਦੇ ਵਿੱਚ ਤਾਂ ਗ੍ਰਿਫਤਾਰ ਕੀਤਾ ਹੈਗਾ ਉਸ ਚੀਜ਼ ਦੇ ਸਾਨੂੰ ਕੋਰਟ 'ਚ ਪੇਸ਼ ਕਰਾਂਗੇ ਕੋਰਟ ਇਹਨਾਂ ਨੂੰ ਸਜ਼ਾ ਦੇਵੇਗੀ ਉਸ ਨੇੜੇ ਬਿਲਕੁਲ ਨਾਲ ਹੀ ਕੰਧ ਇੱਧਰਲੇ ਪਾਸੇ ਗੁਰੂਆ ਅਪਾਰਟਮੈਂਟ ਦੀ ਕੰਧ ਨਹੀਂ ਗੇਟ 'ਤੇ ਨਹੀਂ ਪਹੁੰਚਿਆ ਸਿਰਫ ਗੱਡੀ ਐਂਟਰੈਂਸ ਤੇ ਲਾਈ ਸੀ ਪੁਲਿਸ ਨੇ ਚੱਕ ਲਿਆ ਸੋ ਬਾਕੀ ਗੱਲਾਂ ਜਦੋਂ ਵੇਲੀ ਬਾਹਰ ਆ ਕੇ ਫਿਰ ਕਰਦੇ ਹਾਂ।